सत श्री अकाल दोस्तों। पंजाब दा एक अजिहा पिंड जिथे सुबह दी पहली रोशनी उम्मीद नहीं बल्कि डर जागदा, जिथे गलियां विच खेडण वाले बच्चियां दी आवाज नहीं बल्कि रोंदियां मावां दीयां चीकां सुनाई दिंदियां ने, जिथे अज शायद ही कोई घर बचिया होवे जिथों किसी नौजवान दी अर्थी ना उठी होवे, ते इह सब सिर्फ एक ही चीज दी वजह करके। ਇਹ ਕੋਈ ਫਿਲਮ ਦੀ ਕਹਾਣੀ ਨਹੀਂ ਹੈ। ਇਹ ਅੰਮ੍ਰਿਤਸਰ ਕੋਲ ਇੱਕ ਛੋਟਾ ਜਿਹਾ ਪਿੰਡ ਹੈ ਮਕਬੂਲਪੁਰਾ, ਜਿਸ ਨੂੰ ਅੱਜ ਸਾਰੀ ਦੁਨੀਆ ਵਿਲੇਜ ਆਫ ਵਿਡੋਜ਼ ਐਂਡ ਆਰਫਨਸ ਦੇ ਨਾਮ ਨਾਲ ਜਾਣਦੀ ਹੈ। ਸਾਲ 1999 ਤੋਂ ਲੈ ਕੇ ਅੱਜ ਤੱਕ ਇਸ ਪਿੰਡ ਵਿੱਚ ਸੈਂਕੜੋਂ ਨੌਜਵਾਨਾਂ ਨੇ ਚਿੱਟਾ ਅਤੇ ਜ਼ਹਿਰੀਲੇ ਨਸ਼ੇ ਕਰਕੇ ਆਪਣਾ ਦਮ ਤੋੜ ਦਿੱਤਾ। ਇੱਥੋਂ ਦੇ ਬੱਚੇ ਹੋਸ਼ ਸੰਭਾਲਣ ਤੋਂ ਪਹਿਲਾਂ ਹੀ ਆਪਣੇ ਪਿਓ ਜਾਂ ਭਰਾ ਦਾ ਜਨਾਜ਼ਾ ਦੇਖ ਲੈਂਦੇ ਨੇ। राज्य में करीब 10 लाख लोग नशे से ग्रस्त हैं, जो एक बहुत बड़ा आंकड़ा है। नशा तस्करी ते ठल पाई जाए, सरकार तो भी मंग कर रहा है ते पुलिस प्रशासन तो भी यही मंग की जा रही है, क्योंकि नशे के कारण एक पूरा परिवार एक तरह नाल उजड़ गया। 5 बच्चे पंजों नशे की चपेट में आके अपनी जान गवा गए। 11 ਅਪ੍ਰੈਲ 2025 ਨੂੰ ਜਿਸਟ ਦੇ ਜਰਨਲਿਸਟ ਮੁਕਲ ਚੌਹਾਨ ਡਰੱਗਸ ਬਾਰੇ ਇਨਵੈਸਟੀਗੇਸ਼ਨ ਕਰਦੇ ਇੱਕ 24 ਸਾਲ ਦੀ ਵਿਆਹੀ ਔਰਤ ਨੂੰ ਮਿਲਦੇ ਹਨ, ਤੇ ਉਹ ਔਰਤ ਦੱਸਦੀ ਹੈ ਕਿ ਡਰੱਗਸ ਦੀ ਵਜ੍ਹਾ ਕਰਕੇ ਉਹਨੂੰ ਪੈਸਿਆਂ ਲਈ ਆਪਣੀ ਇੱਜ਼ਤ ਤੱਕ ਦਾ ਸਮਝੌਤਾ ਕਰਨਾ ਪੈਂਦਾ ਹੈ। ਹੁਣ ਉਹ ਤੇ ਉਹਦਾ ਘਰ ਵਾਲਾ ਦੋਨੋਂ ਚਿੱਟਾ ਅਤੇ ਕਦੇ-ਕਦੇ ਹੀਰੋਇਨ ਦਾ ਨਸ਼ਾ ਕਰਦੇ ਨੇ। ਉਹਨਾਂ ਦਾ ਇੱਕ 3 ਸਾਲ ਦਾ ਬੱਚਾ ਵੀ ਹੈ, ਜਿਸ ਨੂੰ ਉਹ ਇਹ ਨਸ਼ੇ ਦੀ ਦਲਦਲ ਤੋਂ ਦੂਰ ਰੱਖਣਾ ਚਾਹੁੰਦੇ ਨੇ, ਪਰ ਖੁਦ ਇਸ ਤਰ੍ਹਾਂ ਫਸੇ ਹੋਏ ਨੇ ਕਿ ਨਾ ਉਹ ਜੀ ਸਕਦੇ ਨੇ ਤੇ ਨਾ ਹੀ ਉਹ ਮਰ ਸਕਦੇ। ਪੰਜਾਬ ਦੇ ਕਪੂਰਥਲਾ ਵਿੱਚ ਰਹਿਣ ਵਾਲੀ ਮਨਜੀਤ ਕੌਰ ਦੀ ਕਹਾਣੀ ਇਸ ਤੋਂ ਵੀ ਜ਼ਿਆਦਾ ਦਰਦਨਾਕ ਹੈ। ਚਿੱਟੇ ਦੀ ਵਜ੍ਹਾ ਕਰਕੇ ਉਹਨਾਂ ਦੇ 5 ਬੱਚੇ, 5 ਨੌਜਵਾਨ ਪੁੱਤਰਾਂ ਦੀ ਮੌਤ ਹੋ ਚੁੱਕੀ ਹੈ, ਜਿਨ੍ਹਾਂ ਦੀ ਉਮਰ 25 ਤੋਂ ਲੈ ਕੇ 32 ਸਾਲ ਦੇ ਵਿੱਚ ਸੀ। ਇੱਕ ਮਾਂ ਵਾਸਤੇ ਸੋਚ ਕੇ ਦੇਖੋ, ਪੂਰਾ ਪਰਿਵਾਰ ਖਤਮ ਹੋ ਗਿਆ ਸਿਰਫ ਇੱਕ ਨਸ਼ੇ ਕਰਕੇ। ਇਹ ਦੋਨੋਂ ਕਹਾਣੀਆਂ ਸਿਰਫ ਡਾਟਾ ਨਹੀਂ ਹੈ, ਇਹ ਪੰਜਾਬ ਦਾ ਅੱਜ ਦਾ ਚਿਹਰਾ ਹੈ। ਦੋਸਤੋ, ਏਦਾਂ ਦੀਆਂ ਹਜ਼ਾਰਾਂ ਹੋਰ ਕਹਾਣੀਆਂ ਨੇ ਜੋ ਪੰਜਾਬ ਦੇ ਕੋਨੇ-ਕੋਨੇ ਵਿੱਚ ਦਫਨ ਨੇ, ਪਰ ਜਦੋਂ ਇਹਨਾਂ ਸਾਰੀਆਂ ਕਹਾਣੀਆਂ ਨੂੰ ਜੋੜ ਕੇ ਵੇਖਦੇ ਹਾਂ, ਇੱਕ ਅਜਿਹੀ ਸੱਚਾਈ ਸਾਹਮਣੇ ਆਉਂਦੀ ਹੈ ਜੋ ਰੂਹ ਤੱਕ ਹਿਲਾ ਦਿੰਦੀ ਹੈ। NCB ਦੀ 2024 ਦੀ ਰਿਪੋਰਟ ਮੁਤਾਬਕ ਪੂਰੇ ਦੇਸ਼ ਵਿੱਚੋਂ ਸਭ ਤੋਂ ਵੱਧ ਹੀਰੋਇਨ ਲਗਭਗ 1150 ਕਿਲੋ ਇਕੱਲੇ ਪੰਜਾਬ ਵਿੱਚੋਂ ਬਰਾਮਦ ਕੀਤੀ ਗਈ। ਪਰ ਗੱਲ ਇੱਥੇ ਖਤਮ ਨਹੀਂ ਹੁੰਦੀ। ਲੋਕ ਸਭਾ ਦੀ ਪਾਰਲੀਮੈਂਟਰੀ ਰਿਪੋਰਟ ਅਨੁਸਾਰ ਪੰਜਾਬ ਵਿੱਚ ਤਕਰੀਬਨ 66 ਲੱਖ ਲੋਕ ਕਿਸੇ ਨਾ ਕਿਸੇ ਡਰੱਗ ਦੇ ਸ਼ਿਕਾਰ ਨੇ, ਤੇ ਸਭ ਤੋਂ ਵੱਡੀ ਚਿੰਤਾ ਦੀ ਗੱਲ ਇਹ ਹੈ ਕਿ ਇਹਨਾਂ ਵਿੱਚੋਂ ਲਗਭਗ 7 ਲੱਖ ਬੱਚੇ ਤੇ ਨੌਜਵਾਨ ਸਿਰਫ 10 ਤੋਂ 17 ਸਾਲ ਦੀ ਉਮਰ ਦੇ ਨੇ। ਤੇ ਜਦੋਂ ਨਸ਼ਾ ਆਦਤ ਤੋਂ ਅੱਗੇ ਵੱਧ ਕੇ ਮਜਬੂਰੀ ਬਣ ਜਾਵੇ ਤਾਂ ਤਸਵੀਰ ਹੋਰ ਵੀ ਡਰਾਉਣੀ ਹੋ ਜਾਂਦੀ ਹੈ। ਏਮਸ ਤੇ PGI ਦੇ ਸਰਵੇ ਮੁਤਾਬਕ 2.7 ਲੱਖ ਤੋਂ ਵੱਧ ਲੋਕ ਓਪੀਅਡ ਡਿਪੈਂਡੈਂਟ, ਯਾਨੀ ਲੋਕ ਜੋ ਨਸ਼ਿਆਂ ਤੋਂ ਬਿਨਾਂ ਆਪਣੀ ਰੋਜ਼ਾਨਾ ਜ਼ਿੰਦਗੀ ਆਮ ਤਰੀਕੇ ਨਾਲ ਗੁਜ਼ਾਰ ਨਹੀਂ ਸਕਦੇ। ਪਰ ਇਸ ਦੀ ਕੀਮਤ ਸਿਰਫ ਸਿਹਤ ਨਾਲ ਨਹੀਂ ਚੁਕਾਈ ਜਾਂਦੀ। ਇੱਕ ਚਿੱਟਾ ਐਡਿਕਟ ਦਾ ਰੋਜ਼ਾਨਾ ਦਾ ਖਰਚਾ ਘੱਟ ਤੋਂ ਘੱਟ 2000 ਰੁਪਏ ਤੱਕ ਪਹੁੰਚ ਸਕਦਾ ਹੈ। ਸੋਚੋ, ਇੱਕ ਮਹੀਨੇ ਵਿੱਚ ਇਹ ਰਕਮ 60,000 ਤੋਂ ਵੀ ਵੱਧ ਬਣ ਜਾਂਦੀ ਹੈ। ਇਹ ਪੈਸਾ ਅਕਸਰ ਕਰਜ਼ਾ, ਚੋਰੀਆਂ ਜਾਂ ਪਰਿਵਾਰ ਦੀ ਸੇਵਿੰਗ ਵਿੱਚੋਂ ਆਉਂਦਾ ਹੈ। ਇਸ ਦਾ ਅਸਰ ਸਿਰਫ ਨਸ਼ਾ ਕਰਨ ਵਾਲੇ ਵਿਅਕਤੀ ਤੱਕ ਸੀਮਿਤ ਨਹੀਂ ਰਹਿੰਦਾ। ਨੈਸ਼ਨਲ ਮੈਂਟਲ ਹੈਲਥ ਸਰਵੇ ਮੁਤਾਬਕ ਪੰਜਾਬ ਦੇ 35% ਘਰਾਂ ਵਿੱਚ ਘੱਟ ਤੋਂ ਘੱਟ ਇੱਕ ਮੈਂਬਰ ਡਰੱਗ ਅਬਿਊਜ਼ ਤੋਂ ਪ੍ਰਭਾਵਿਤ ਹੈ। ਮਤਲਬ ਲਗਭਗ ਹਰ 3 ਘਰ ਵਿੱਚੋਂ ਇੱਕ ਘਰ ਇਹ ਸਮੱਸਿਆ ਦਾ ਬੋਝ ਸਹਿ ਰਿਹਾ ਹੈ। ਪਰ ਦੋਸਤੋ, ਇਹ ਸਿਰਫ ਨੰਬਰ ਹੀ ਨਹੀਂ, ਹਰ ਨੰਬਰ ਦੇ ਪਿੱਛੇ ਇੱਕ ਟੁੱਟਿਆ ਹੋਇਆ ਪਰਿਵਾਰ ਹੈ। ਹਰ ਨੰਬਰ ਦੇ ਪਿੱਛੇ ਇੱਕ ਮਾਂ ਦੀਆਂ ਅੱਖਾਂ ਵਿੱਚ ਰੁਕਿਆ ਹੋਇਆ ਹੰਝੂ ਹੈ। ਹਰ ਨੰਬਰ ਦੇ ਪਿੱਛੇ ਇੱਕ ਐਸਾ ਨੌਜਵਾਨ ਹੈ ਜਿਸ ਦੇ ਸੁਪਨੇ ਨਸ਼ਿਆਂ ਦੀ ਧੁੰਦ ਵਿੱਚ ਗੁੰਮ ਹੋ ਗਏ ਨੇ। ਪਰ ਹੁਣ ਸਵਾਲ ਇਹ ਹੈ, ਪੰਜਾਬ ਤੱਕ ਇਹ ਪਹੁੰਚਿਆ ਕਿਵੇਂ? ਇਹ ਸਭ ਸ਼ੁਰੂ ਕਿੱਥੋਂ ਹੋਇਆ? ਤੇ ਜੋ ਕਹਾਣੀ ਮੈਂ ਤੁਹਾਨੂੰ ਦੱਸਣ ਲੱਗਾ ਉਹ ਸ਼ਾਇਦ ਤੁਸੀਂ ਪਹਿਲਾਂ ਕਦੇ ਇਸ ਐਂਗਲ ਤੋਂ ਨਹੀਂ ਸੁਣੀ ਹੋਵੇ। ਪੰਜਾਬ ਜੋ ਮਿਹਨਤ ਅਤੇ ਤਾਕਤ ਲਈ ਜਾਣਿਆ ਜਾਂਦਾ ਸੀ, ਉਹ ਅੱਜ ਡਰੱਗਸ ਕਰਕੇ ਚਰਚਾ ਵਿੱਚ ਰਹਿੰਦਾ ਹੈ। ਆਜ਼ਾਦੀ ਤੋਂ ਪਹਿਲਾਂ ਮਾਲਵੇ ਦੇ ਲੋਕਾਂ ਲਈ ਫੀਮ ਅਤੇ ਭੰਗ ਰੋਜ਼ਾਨਾ ਦੀ ਜ਼ਿੰਦਗੀ ਦਾ ਹਿੱਸਾ ਸੀ। ਫਿਰ ਜਦੋਂ ਗ੍ਰੀਨ ਰੈਵੋਲੂਸ਼ਨ ਆਇਆ, ਪੰਜਾਬ ਨੇ ਦੇਸ਼ ਨੂੰ ਅਨਾਜ ਦਿੱਤਾ, ਇਕਨੋਮਿਕ ਗਰੋਥ ਆਈ, ਪਰ ਨਾਲ ਹੀ ਕੁਝ ਕਿਸਾਨ ਅਤੇ ਮਜ਼ਦੂਰਾਂ ਨੇ ਥਕਾਨ ਮਿਟਾਉਣ ਲਈ ਅਫੀਮ ਅਤੇ ਡੋਡਿਆਂ ਨੂੰ ਮਸ਼ੀਨ ਆਇਲ ਵਾਂਗ ਵਰਤਣਾ ਸ਼ੁਰੂ ਕਰ ਦਿੱਤਾ। ਤੇ ਫਿਰ ਜਦੋਂ ਟੈਕਨੋਲੋਜੀ ਆਈ, ਮਸ਼ੀਨਸ ਆਈਆਂ, ਟਰੈਕਟਰ ਆਏ, ਜਿਨ੍ਹਾਂ ਹੱਥਾਂ ਨੇ ਖੇਤਾਂ ਵਿੱਚ ਦਿਨ ਰਾਤ ਕੰਮ ਕੀਤਾ ਸੀ, ਉਹ ਹੱਥ ਖਾਲੀ ਹੋ ਗਏ।
ਗਏ ਤੇ ਖਾਲੀ ਹੱਥਾਂ ਦੇ ਨਾਲ ਆਇਆ ਖਾਲੀ ਦਿਮਾਗ, ਫਰਸਟ੍ਰੇਸ਼ਨ, ਬੋਰਡਮ ਅਤੇ ਬੇਰੁਜ਼ਗਾਰੀ, ਜੋ ਬਾਅਦ ਵਿੱਚ ਇਸ ਪੂਰੀ ਤਬਾਹੀ ਦੀ ਨੀਂਹ ਬਣੀ। ਫਿਰ ਆਇਆ 1980 ਦਾ ਉਹ ਦਸ਼ਕ ਜਿਸ ਨੇ ਸਭ ਕੁਝ ਬਦਲ ਦਿੱਤਾ। ਇੱਕ ਪਾਸੇ ਪੰਜਾਬ ਮੁਸ਼ਕਿਲ ਦੌਰ ਵਿੱਚੋਂ ਲੰਘ ਰਿਹਾ ਸੀ ਤੇ ਦੂਜੇ ਪਾਸੇ ਅਫਗਾਨਿਸਤਾਨ ਵਿੱਚ ਸੋਵੀਅਤ ਅਫਗਾਨ ਵਾਰ ਚੱਲ ਰਹੀ ਸੀ। ਉਸੇ ਸਮੇਂ ਗੋਲਡ ਕ੍ਰੈਸੈਂਟ ਰੂਟ ਜੋ ਅਫਗਾਨਿਸਤਾਨ, ਪਾਕਿਸਤਾਨ ਤੇ ਈਰਾਨ ਦੇ ਇਲਾਕਿਆਂ ਨੂੰ ਜੋੜਦਾ ਹੈ, ਦੁਨੀਆ ਦੇ ਸਭ ਤੋਂ ਵੱਡੇ ਨਸ਼ਿਆਂ ਦੀ ਤਸਕਰੀ ਦੇ ਨੈਟਵਰਕ ਵਿੱਚ ਬਦਲਣਾ ਸ਼ੁਰੂ ਹੋ ਗਿਆ ਅਤੇ ਹੌਲੀ-ਹੌਲੀ ਇਸੇ ਰੂਟ ਰਾਹੀਂ ਇਹ ਨਸ਼ਾ ਪੰਜਾਬ ਦੇ ਦਰਵਾਜ਼ੇ ਤੱਕ ਪਹੁੰਚ ਗਿਆ। ਸਿਕਿਉਰਿਟੀ ਏਜੰਸੀਜ਼ ਮੁਤਾਬਕ ਪਾਕਿਸਤਾਨ ASI ਜਾਣ ਬੁੱਝ ਕੇ ਪੰਜਾਬ ਵਿੱਚ ਇਹ ਨਸ਼ਾ ਫੈਲਾ ਰਿਹਾ ਹੈ ਤਾਂ ਕਿ ਸਟੇਟ ਨੂੰ ਕਮਜ਼ੋਰ ਕੀਤਾ ਜਾ ਸਕੇ। ਐਕਸਪਰਟਸ ਇਸ ਸਟ੍ਰੈਟਜੀ ਨੂੰ ਨਾਰਕੋ ਟੈਰਰਿਜ਼ਮ ਕਹਿੰਦੇ ਨੇ ਤੇ ਜੇ ਮੁਨਾਫੇ ਦਾ ਹਿਸਾਬ ਲਾਇਆ ਜਾਵੇ ਤਾਂ ਅਫਗਾਨਿਸਤਾਨ ਵਿੱਚ ਕੁਝ ਲੱਖਾਂ ਰੁਪਏ ਵਿੱਚ ਮਿਲਣ ਵਾਲੀ ਇਹ ਹੀਰੋਇਨ ਪੰਜਾਬ ਤੱਕ ਪਹੁੰਚਦੀ ਕਰੋੜਾਂ ਦੀ ਬਣ ਜਾਂਦੀ ਹੈ। ਇੰਨਾ ਵੱਡਾ ਮੁਨਾਫਾ ਦੇਖ ਕੇ ਕਈ ਲੋਕਲ ਲੋਕ ਵੀ ਇਸ ਕਾਲੇ ਕਾਰੋਬਾਰ ਵਿੱਚ ਆ ਜਾਂਦੇ ਨੇ। ਫਿਰ 2000 ਵਿੱਚ ਆਇਆ ਚਿੱਟਾ ਇੱਕ ਸਟਰੀਟ ਨੇਮ ਹੈ ਜਿਸ ਵਿੱਚ ਵੱਖ-ਵੱਖ ਨਸ਼ੀਲੇ ਕੈਮੀਕਲਸ ਮਿਲੇ ਹੋ ਸਕਦੇ ਨੇ। ਇਸ ਕਰਕੇ ਓਵਰਡੋਜ਼ ਦਾ ਖਤਰਾ ਬਹੁਤ ਜ਼ਿਆਦਾ ਵਧ ਜਾਂਦਾ ਹੈ। ਇਹ ਨਸ਼ਾ ਦਿਮਾਗ ਨੂੰ ਤੇਜ਼ੀ ਨਾਲ ਪ੍ਰਭਾਵਿਤ ਕਰਦਾ ਹੈ ਜਿਸ ਨਾਲ ਇਸ ਦੀ ਲੱਤ ਬਹੁਤ ਜਲਦੀ ਲੱਗ ਜਾਂਦੀ ਹੈ। ਕੁਝ ਹੀ ਸਾਲਾਂ ਵਿੱਚ ਚਿੱਟਾ ਸਾਰੇ ਪਾਸੇ ਫੈਲ ਗਿਆ। ਇਹ ਉਹੀ ਚਿੱਟਾ ਹੈ ਜਿਸ ਨੇ ਮਕਬੂਲਪੁਰੇ ਨੂੰ ਵਿਧਵਾਵਾਂ ਦਾ ਪਿੰਡ ਬਣਾ ਦਿੱਤਾ, ਮਨਜੀਤ ਕੌਰ ਤੋਂ ਉਸ ਦੇ 5 ਪੁੱਤ ਖੋਹ ਲਏ, ਅੱਜ ਵੀ ਲੱਖਾਂ ਨੌਜਵਾਨਾਂ ਨੂੰ ਆਪਣੀ ਲਪੇਟ ਵਿੱਚ ਲੈ ਰਿਹਾ ਹੈ। ਹੁਣ ਅਸਲ ਸਵਾਲ ਇਹ ਹੈ ਕਿ ਇਹ ਨਸ਼ਾ ਪੰਜਾਬ ਦੀਆਂ ਗਲੀਆਂ ਤੱਕ ਪਹੁੰਚਦਾ ਕਿਵੇਂ ਹੈ? ਇਸ ਪਿੱਛੇ ਚੱਲਦਾ ਨੈਟਵਰਕ ਕਿੰਨਾ ਵੱਡਾ ਹੈ? ਪੰਜਾਬ ਡਰੱਗਸ ਪ੍ਰੋਡਿਊਸ ਨਹੀਂ ਕਰਦਾ, ਉਹ ਕੰਜ਼ਿਊਮ ਕਰਦਾ ਹੈ। ਇਸ ਨਸ਼ੇ ਦੀ ਐਂਟਰੀ ਪਾਕਿਸਤਾਨ ਤੋਂ ਜ਼ਿਆਦਾਤਰ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਤੇ ਗੁਰਦਾਸਪੁਰ ਵਰਗੇ ਬਾਰਡਰ ਡਿਸਟ੍ਰਿਕਟ ਤੋਂ ਹੁੰਦੀ ਹੈ। ਪਹਿਲਾਂ ਸਮਗਲਰਸ ਡਰੱਗਸ ਨੂੰ ਪਲਾਸਟਿਕ ਪਾਈਪ ਵਿੱਚ ਲੁਕੋ ਕੇ ਦਰਿਆ, ਛੋਟੇ ਨਾਲਿਆਂ ਜਾਂ ਕੰਢਿਆਂ ਵਾਲੀ ਤਾਰ ਦੇ ਥੱਲੇ ਜ਼ਮੀਨ ਵਿੱਚ ਦੱਬ ਕੇ ਪੰਜਾਬ ਤੱਕ ਪਹੁੰਚਾਉਂਦੇ ਸਨ, ਜਿਵੇਂ ਕੋਈ ਅੰਡਰਗਰਾਉਂਡ ਪਾਰਸਲ ਕੁਰੀਅਰ ਕਰਦਾ ਹੋਵੇ। ਪਰ ਹੁਣ ਪਾਕਿਸਤਾਨ ਦੇ ਸਮਗਲਰਸ ਨੇ ਟੈਕਨੋਲੋਜੀ ਨੂੰ ਅਪਗ੍ਰੇਡ ਕਰ ਲਿਆ ਹੈ ਤੇ ਹੁਣ ਉਹ ਹਥਿਆਰ ਹੈ ਡਰੋਨ। 2021 ਵਿੱਚ ਸਿਰਫ 3 ਡਰੋਨ ਕੇਸਿਸ ਆਏ ਸਨ ਤੇ 2024 ਤੱਕ ਇਹ 179 ਹੋ ਗਏ, ਜਿਨ੍ਹਾਂ ਵਿੱਚੋਂ 163 ਸਿਰਫ ਪੰਜਾਬ ਦੇ ਸਨ। 2025 ਵਿੱਚ ਪੰਜਾਬ ਬਾਰਡਰ ਤੇ 272 ਡਰੋਨਸ ਜ਼ਬਤ ਕੀਤੇ ਗਏ। ਇਹ ਕੁਆਡਕਾਪਟਰਸ ਤੇ ਹੈਕਸਾਕਾਪਟਰ ਨੇ ਜਿਨ੍ਹਾਂ ਦੀ ਰੇਂਜ 10 ਤੋਂ 15 ਕਿਲੋਮੀਟਰ ਤੇ ਕੈਪੈਸਿਟੀ 5 ਤੋਂ ਲੈ ਕੇ 10 ਕਿਲੋ ਤੱਕ ਦੀ ਹੁੰਦੀ ਹੈ। ਰਾਤ ਦੇ ਹਨੇਰੇ ਵਿੱਚ GPS ਨੂੰ ਫੋਲੋ ਕਰਦੇ ਹੋਏ ਇਹ ਡਰੋਨ ਬਾਰਡਰ ਪਾਰ ਕਰਦੇ ਨੇ, ਖੇਤਾਂ ਵਿੱਚ ਹੈਰੋਇਨ ਦਾ ਪੈਕੇਟ ਸੁੱਟ ਦਿੰਦੇ ਨੇ ਜਿਨ੍ਹਾਂ ਤੇ ਰੇਡੀਅਮ ਟੇਪ ਜਾਂ LED ਲਾਈਟਸ ਲੱਗੀਆਂ ਹੁੰਦੀਆਂ ਨੇ ਤਾਂ ਕਿ ਏਜੰਟ ਉਹਨਾਂ ਨੂੰ ਆਸਾਨੀ ਨਾਲ ਲੱਭ ਸਕੇ। ਫਿਰ ਡਰੋਨਸ ਵਾਪਸ ਚਲੇ ਜਾਂਦੇ ਨੇ ਤੇ ਏਜੰਟ 10 ਮਿੰਟ ਵਿੱਚ ਮਾਲ ਚੁੱਕ ਲੈਂਦਾ। ਇੱਥੋਂ ਹੀ ਸ਼ੁਰੂ ਹੁੰਦੀ ਹੈ ਅਸਲੀ ਸਪਲਾਈ ਚੇਨ। ਇਨਕ੍ਰਿਪਟਡ ਐਪਸ ਤੇ ਡਿਜੀਟਲ ਪੇਮੈਂਟਸ ਰਾਹੀਂ ਇਹ ਨੈਟਵਰਕ ਬਹੁਤ ਤੇਜ਼ੀ ਨਾਲ ਕਾਲਜਿਸ, ਪਿੰਡਾਂ ਅਤੇ ਸ਼ਹਿਰਾਂ ਤੱਕ ਪਹੁੰਚ ਗਿਆ ਹੈ। ਤੇ ਸਭ ਤੋਂ ਖਤਰਨਾਕ ਗੱਲ, ਜਦੋਂ ਕਿਸੇ ਐਡਿਕਟ ਕੋਲ ਪੈਸਾ ਮੁੱਕ ਜਾਂਦਾ ਹੈ ਤਾਂ ਡੀਲਰ ਉਸ ਨੂੰ ਪੈਡਲਰ ਯਾਨੀ ਕਿ ਨਸ਼ਾ ਵੇਚਣ ਵਾਲਾ ਬਣਾ ਦਿੰਦਾ ਹੈ ਅਤੇ ਫਿਰ ਨਵੇਂ ਲੋਕਾਂ ਨੂੰ ਇਸ ਜਾਲ ਵਿੱਚ ਲਿਆਉਣ ਦੇ ਬਦਲੇ ਪੈਡਲਰ ਨੂੰ ਕਮਿਸ਼ਨ ਵਜੋਂ ਨਸ਼ਾ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਐਡਿਕਟ ਵੀ ਖੁਦ ਇਸ ਨੈਟਵਰਕ ਦਾ ਹਿੱਸਾ ਬਣ ਜਾਂਦਾ ਹੈ ਤੇ ਇਹ ਸਾਈਕਲ ਵੱਧਦਾ ਹੀ ਰਹਿੰਦਾ ਹੈ। ਇਹੀ ਕਾਰਨ ਹੈ ਕਿ ਇਹ ਨਸ਼ਾ ਇੱਕ ਵਾਇਰਸ ਵਾਂਗ ਇੱਕ ਤੋਂ ਦੂਜੇ ਤੋਂ ਤੀਜੇ ਵਿਅਕਤੀ ਤੱਕ ਈਜ਼ੀਲੀ ਫੈਲਦਾ ਰਹਿੰਦਾ ਹੈ ਅਤੇ ਦੇਖਦੇ ਹੀ ਦੇਖਦੇ ਇੱਕ ਬੰਦੇ ਦੀ ਆਦਤ ਪੂਰੇ ਇਲਾਕੇ ਦੀ ਸਮੱਸਿਆ ਬਣ ਜਾਂਦੀ ਹੈ। ਪਰ ਆਖਿਰ ਸਵਾਲ ਇਹ ਹੈ, ਪੰਜਾਬ ਦਾ ਨੌਜਵਾਨ ਇਸ ਜਾਲ ਵਿੱਚ ਫਸਦਾ ਕਿਉਂ ਹੈ? ਤੇ ਸੱਚੀ ਗੱਲ ਇਹ ਹੈ, ਇਸ ਦਾ ਜਵਾਬ ਸਿਰਫ ਡਰੱਗਸ ਵਿੱਚ ਨਹੀਂ, ਹਾਲਾਤਾਂ ਵਿੱਚ ਹੈ। ਸਭ ਤੋਂ ਪਹਿਲਾ ਕਾਰਨ ਹੈ ਈਜ਼ੀ ਅਵੇਲੇਬਿਲਿਟੀ, ਨਸ਼ਿਆਂ ਦਾ ਆਸਾਨੀ ਨਾਲ ਮਿਲ ਜਾਣਾ। ਪੰਜਾਬ ਵਿੱਚ ਡਰੱਗਸ ਦੀ ਅਵੇਲੇਬਿਲਿਟੀ ਅੱਜ ਇੰਨੀ ਵੱਧ ਚੁੱਕੀ ਹੈ ਕਿ ਕਈ ਇਲਾਕਿਆਂ ਵਿੱਚ ਨਸ਼ਾ ਲੱਭਣਾ ਬਿਲਕੁਲ ਮੁਸ਼ਕਿਲ ਨਹੀਂ ਰਿਹਾ। ਅਸਲ ਪ੍ਰੋਬਲਮ ਤਾਂ ਇਸ ਤੋਂ ਬਚਣ ਲਈ ਆ ਰਹੀ ਹੈ। ਕਈ ਗਰਾਊਂਡ ਰਿਪੋਰਟਸ ਮੁਤਾਬਕ ਸਿਰਫ ਇੱਕ ਫੋਨ ਕਾਲ, ਇੱਕ ਮੈਸੇਜ ਜਾਂ ਕਿਸੇ ਜਾਣ ਪਹਿਚਾਣ ਦੇ ਥਰੂ ਕੁਝ ਹੀ ਮਿੰਟਸ ਵਿੱਚ ਡਰੱਗਸ ਤੱਕ ਪਹੁੰਚ ਹੋ ਜਾਂਦੀ ਹੈ ਤੇ ਹੁਣ ਨਸ਼ੇ ਦੀ ਵਿਕਰੀ ਇੱਕ ਆਰਗੇਨਾਈਜ਼ਡ ਡਿਲੀਵਰੀ ਸਿਸਟਮ ਵਾਂਗ ਚੱਲ ਰਹੀ ਹੈ। ਇਨਕ੍ਰਿਪਟਡ ਐਪਸ, ਡਿਜੀਟਲ ਪੇਮੈਂਟਸ ਤੇ ਲੋਕਲ ਪੈਡਲਰਸ ਨੇ ਇਸ ਨੈਟਵਰਕ ਨੂੰ ਇੰਨਾ ਤੇਜ਼ ਬਣਾ ਦਿੱਤਾ ਹੈ ਕਿ ਡਰੱਗਸ ਦਾ ਹਰ ਕਿਸੇ ਕੋਲ ਪਹੁੰਚਣਾ ਆਸਾਨ ਹੋ ਗਿਆ ਤੇ ਜਦੋਂ ਕਿਸੇ ਤੱਕ ਪਹੁੰਚ ਇੰਨੀ ਸੌਖੀ ਹੋ ਜਾਵੇ ਤਾਂ ਕਿਉਰਿਓਸਿਟੀ ਨੂੰ ਐਡਿਕਸ਼ਨ ਬਣਨ ਵਿੱਚ ਜ਼ਿਆਦਾ ਟਾਈਮ ਨਹੀਂ ਲੱਗਦਾ। ਦੂਜਾ ਵੱਡਾ ਕਾਰਨ ਹੈ ਅਨਇੰਪਲੋਇਮੈਂਟ, ਬੇਰੁਜ਼ਗਾਰੀ। ਪੰਜਾਬ ਵਿੱਚ ਬੇਰੁਜ਼ਗਾਰੀ ਅੱਜ ਇੱਕ ਹੋਰ ਵੱਡਾ ਕ੍ਰਾਈਸਿਸ ਬਣ ਚੁੱਕੀ ਹੈ। PLFS 2025 ਦੇ ਡਾਟਾ ਮੁਤਾਬਕ ਪੰਜਾਬ ਵਿੱਚ 15 ਤੋਂ 29 ਸਾਲ ਦੇ ਯੂਥ ਵਿੱਚ ਅਨਇੰਪਲੋਇਮੈਂਟ ਰੇਟ ਲਗਭਗ 19.3% ਹੈ, ਜੋ ਕਿ ਨੈਸ਼ਨਲ ਐਵਰੇਜ ਤੋਂ ਕਾਫੀ ਜ਼ਿਆਦਾ ਹੈ। ਸਿਰਫ ਇਹੀ ਨਹੀਂ, ਟ੍ਰਿਬਿਊਨ ਇੰਡੀਆ ਰਿਪੋਰਟ ਮੁਤਾਬਕ ਟ੍ਰੀਟਮੈਂਟ ਲੈ ਰਹੇ 80% ਤੋਂ ਵੱਧ ਐਡਿਕਟ ਜਾਂ ਤਾਂ ਅਨਇੰਪਲੋਇਡ ਸਨ ਜਾਂ ਸਿਰਫ ਪਾਰਟ ਟਾਈਮ ਜੌਬ ਕਰਦੇ ਸਨ। ਜਦੋਂ ਓਪਰਚੁਨਿਟੀਜ਼ ਘੱਟ ਹੋਣ ਤੇ ਜ਼ਿੰਦਗੀ ਵਿੱਚ ਕੋਈ ਕਲੀਅਰ ਡਾਇਰੈਕਸ਼ਨ ਨਾ ਹੋਵੇ ਤਾਂ ਹੌਲੀ-ਹੌਲੀ ਫਰਸਟ੍ਰੇਸ਼ਨ ਤੇ ਭਟਕਾਵ ਵਧਣ ਲੱਗ
ਜਾਂਦਾ ਹੈ ਤੇ ਉਦੋਂ ਹੀ ਕਈ ਨੌਜਵਾਨ ਗਲਤ ਰਾਹਾਂ ਵੱਲ ਮੁੜ ਜਾਂਦੇ ਹਨ। ਕੁਝ ਨਸ਼ਿਆਂ ਵਿੱਚ ਡੁੱਬ ਜਾਂਦੇ ਨੇ ਤੇ ਕੁਝ ਈਜ਼ੀ ਮਨੀ ਦੇ ਚੱਕਰ ਵਿੱਚ ਪੈਡਲਰ ਬਣ ਕੇ ਇਸ ਨੈਟਵਰਕ ਦਾ ਹਿੱਸਾ ਬਣ ਜਾਂਦੇ ਨੇ। ਕਿਸੇ ਲਈ ਇਹ ਪੈਸਾ ਕਮਾਉਣ ਦਾ ਤਰੀਕਾ ਬਣ ਜਾਂਦਾ ਹੈ, ਕਿਸੇ ਲਈ ਹਕੀਕਤ ਤੋਂ ਭੱਜਣ ਦਾ ਰਾਹ। ਤੇ ਤੀਜਾ ਕਾਰਨ ਜਿਸ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ, ਮਿਊਜ਼ਿਕ ਕਲਚਰ ਦਾ ਅਸਰ। ਪੰਜਾਬੀ ਮਿਊਜ਼ਿਕ ਦਾ ਯੂਥ ਤੇ ਹਮੇਸ਼ਾ ਵੱਡਾ ਅਸਰ ਰਿਹਾ ਹੈ। ਪ੍ਰੋਬਲਮ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਗਾਣਿਆਂ ਵਿੱਚ ਨਸ਼ਾ, ਗਨ ਕਲਚਰ ਤੇ ਗੈਂਗਸਟਰ ਲਾਈਫਸਟਾਈਲ ਸਵੈਗ ਅਤੇ ਪਾਵਰ ਦੇ ਰੂਪ ਵਿੱਚ ਦਿਖਾਇਆ ਜਾਣ ਲੱਗਦਾ ਹੈ। ਸੋਸ਼ਲ ਮੀਡੀਆ ਤੇ ਰੀਲਸ ਦੇ ਦੌਰ ਵਿੱਚ ਇਹ ਕੰਟੈਂਟ ਹੁਣ ਹਰ ਰੋਜ਼ ਲੱਖਾਂ ਨੌਜਵਾਨਾਂ ਤੱਕ ਪਹੁੰਚ ਰਿਹਾ ਹੈ। ਕਈ ਰਿਸਰਚਰਸ ਤੇ ਸੋਸ਼ਲ ਐਕਸਪਰਟ ਦਾ ਮੰਨਣਾ ਹੈ ਕਿ ਜਦੋਂ ਇੱਕ ਚੀਜ਼ ਨੂੰ ਵਾਰ-ਵਾਰ ਕੂਲ, ਸਟਾਈਲਿਸ਼ ਜਾਂ ਸਕਸੈਸਫੁਲ ਦਿਖਾਇਆ ਜਾਂਦਾ ਹੈ ਤਾਂ ਹੌਲੀ-ਹੌਲੀ ਉਹ ਯੰਗ ਜਨਰੇਸ਼ਨ ਲਈ ਨਾਰਮਲ ਲੱਗਣ ਲੱਗ ਜਾਂਦਾ ਹੈ। ਜਦੋਂ ਇੱਕ ਨੌਜਵਾਨ ਆਪਣੇ ਫੇਵਰਿਟ ਸਿੰਗਰ ਜਾਂ ਇਨਫਲੂਐਂਸਰ ਨੂੰ ਡਰੱਗ ਕਲਚਰ ਨੂੰ ਗਲੈਮਰਾਈਜ਼ ਕਰਦਾ ਵੇਖਦਾ ਹੈ ਤਾਂ ਕਈ ਵਾਰ ਉਹਦੇ ਦਿਮਾਗ ਵਿੱਚ ਉਤਸੁਕਤਾ ਪੈਦਾ ਹੋ ਜਾਂਦੀ ਹੈ ਅਤੇ ਇਹੀ ਉਤਸੁਕਤਾ ਐਡਿਕਸ਼ਨ ਦਾ ਪਹਿਲਾ ਕਦਮ ਬਣ ਜਾਂਦੀ ਹੈ। ਇੱਕ ਹੋਰ ਵੱਡਾ ਕਾਰਨ ਜਿਸ ਨੂੰ ਇਗਨੋਰ ਕਰਿਆ ਜਾਂਦਾ ਹੈ ਤੇ ਉਹ ਹੈ ਇਮੋਸ਼ਨਲ ਪ੍ਰੈਸ਼ਰ ਐਂਡ ਮੈਂਟਲ। ਹਰ ਐਡਿਕਸ਼ਨ ਸਿਰਫ ਸ਼ੌਂਕ ਤੋਂ ਸ਼ੁਰੂ ਨਹੀਂ ਹੁੰਦੀ। ਕਈ ਵਾਰ ਫੈਮਿਲੀ ਪ੍ਰੈਸ਼ਰ, ਲੋਨਲੀਨੈਸ, ਰਿਲੇਸ਼ਨਸ਼ਿਪ ਪ੍ਰੋਬਲਮਸ ਜਾਂ ਫਿਊਚਰ ਦੀ ਟੈਨਸ਼ਨ ਵੀ ਨੌਜਵਾਨਾਂ ਨੂੰ ਅੰਦਰੋਂ ਤੋੜ ਦਿੰਦੀ ਹੈ। ਜਦੋਂ ਅੰਦਰ ਦੀ ਤਕਲੀਫ ਸ਼ੇਅਰ ਕਰਨ ਲਈ ਕੋਈ ਨਾ ਹੋਵੇ ਤਾਂ ਨਸ਼ਾ ਇੱਕ ਪਲ ਲਈ ਸਭ ਕੁਝ ਭੁੱਲਣ ਦਾ ਰਾਹ ਬਣ ਜਾਂਦਾ ਹੈ। ਤੇ ਦੋਸਤੋ, ਇਹ ਸਿਰਫ ਇੱਕ ਇਨਸਾਨ ਦੀ ਤਬਾਹੀ ਨਹੀਂ ਹੁੰਦੀ। ਜਦੋਂ ਇੱਕ ਬੰਦਾ ਨਸ਼ੇ ਦਾ ਸ਼ਿਕਾਰ ਹੁੰਦਾ ਹੈ ਤਾਂ ਪੂਰਾ ਪਰਿਵਾਰ ਹੌਲੀ-ਹੌਲੀ ਟੁੱਟਣਾ ਸ਼ੁਰੂ ਹੋ ਜਾਂਦਾ ਹੈ। ਤੇ ਹੁਣ ਉਹ ਚੇਨ ਰਿਐਕਸ਼ਨ ਜੋ ਕੋਈ ਵੀ ਫੈਮਿਲੀ ਆਪਣੀ ਜ਼ਿੰਦਗੀ ਵਿੱਚ ਦੇਖਣਾ ਨਹੀਂ ਚਾਹੁੰਦੀ। ਜਦੋਂ ਕੋਈ ਐਡਿਕਟ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਉਹਦੇ ਰੋਜ਼ਗਾਰ ਤੇ ਅਸਰ ਪੈਂਦਾ ਹੈ। ਹੌਲੀ-ਹੌਲੀ ਮੈਡੀਕਲ ਖਰਚੇ ਵੱਧਦੇ ਨੇ, ਕਰਜ਼ਾ ਚੜਨ ਲੱਗ ਜਾਂਦਾ ਹੈ ਤੇ ਡੋਜ਼ ਲਈ ਘਰ ਦਾ ਸਮਾਨ ਤੱਕ ਵਿਕਣਾ ਸ਼ੁਰੂ ਹੋ ਜਾਂਦਾ ਹੈ। ਘਰ ਦੇ ਅੰਦਰ ਝਗੜੇ ਵੱਧ ਜਾਂਦੇ ਨੇ, ਰਿਸ਼ਤਿਆਂ ਵਿੱਚ ਦੂਰੀਆਂ ਆਉਣ ਲੱਗ ਜਾਂਦੀਆਂ ਨੇ ਤੇ ਇਨਸਾਨ ਸੋਸਾਇਟੀ ਤੋਂ ਘੱਟ ਹੋਣ ਲੱਗ ਜਾਂਦਾ ਹੈ। ਤੇ ਜਦੋਂ ਪੈਸਾ ਖਤਮ ਹੋ ਜਾਂਦਾ ਹੈ ਤਾਂ ਕਈ ਐਡਿਕਟ ਚੋਰੀ ਚਕਾਰੀ ਜਾਂ ਖੁਦ ਨਸ਼ਾ ਵੇਚਣਾ ਸ਼ੁਰੂ ਕਰ ਦਿੰਦੇ ਨੇ। ਇਸ ਤਰ੍ਹਾਂ ਇੱਕ ਐਡਿਕਟ ਹੌਲੀ-ਹੌਲੀ ਉਸੇ ਸਿਸਟਮ ਦਾ ਹਿੱਸਾ ਬਣ ਜਾਂਦਾ ਹੈ ਜਿਸ ਨੇ ਪਹਿਲਾਂ ਉਹਦੀ ਜ਼ਿੰਦਗੀ ਬਰਬਾਦ ਕੀਤੀ ਹੁੰਦੀ ਹੈ। ਤੇ ਇਸ ਚੱਕਰਵਿਊਹ ਦਾ ਅਸਰ ਸਿਰਫ ਘਰ ਤੱਕ ਸੀਮਿਤ ਨਹੀਂ ਰਹਿੰਦਾ, ਇਹ ਇਨਸਾਨ ਦੇ ਸਰੀਰ ਨੂੰ ਵੀ ਅੰਦਰ ਤੋਂ ਖੋਖਲਾ ਕਰ ਦਿੰਦਾ ਹੈ। NACO ਦੇ ਸਰਵੇ ਮੁਤਾਬਕ ਪੰਜਾਬ ਦੇ 5 ਸ਼ਹਿਰਾਂ ਵਿੱਚ ਇੰਜੈਕਸ਼ਨ ਡਰੱਗਸ ਲੈਣ ਵਾਲੇ 1155 ਲੋਕਾਂ ਵਿੱਚੋਂ 29% HIV ਪੋਜ਼ਿਟਿਵ ਸਨ ਤੇ ਲਗਭਗ 49% ਹੈਪੇਟਾਈਟਸ C ਨਾਲ ਇਨਫੈਕਟਡ ਸਨ। ਮਤਲਬ ਇੰਜੈਕਸ਼ਨ ਡਰੱਗਸ ਲੈਣ ਵਾਲੇ ਹਰ 2 ਲੋਕਾਂ ਵਿੱਚੋਂ ਲਗਭਗ ਇੱਕ ਵਿਅਕਤੀ ਹੈਪੇਟਾਈਟਸ C ਦਾ ਸ਼ਿਕਾਰ ਹੈ। ਤੇ ਇਹ ਸਿਰਫ ਨੰਬਰ ਨਹੀਂ, ਇਹ ਹਜ਼ਾਰਾਂ ਟੁੱਟੇ ਹੋਏ ਘਰਾਂ ਦੀ ਕਹਾਣੀ ਹੈ। ਤੇ ਹੁਣ ਉਹ ਸਵਾਲ ਜੋ ਲਗਭਗ ਹਰ ਪੰਜਾਬੀ ਦੇ ਦਿਮਾਗ ਵਿੱਚ ਆਉਂਦਾ ਹੈ, ਜਦੋਂ ਇਹ ਸਭ ਕੁਝ ਹੋ ਰਿਹਾ ਹੈ ਤਾਂ ਗਵਰਨਮੈਂਟ ਕੀ ਕਰ ਰਹੀ ਹੈ? NCB ਦੀ 2024 ਦੀ ਰਿਪੋਰਟ ਮੁਤਾਬਕ ਪੰਜਾਬ ਵਿੱਚ 1150 ਕਿਲੋ ਹੈਰੋਇਨ ਬਰਾਮਦ ਹੋਈ, ਜੋ ਦੇਸ਼ ਵਿੱਚ ਸਭ ਤੋਂ ਵੱਧ ਸੀ ਤੇ 2023 ਦੇ ਮੁਕਾਬਲੇ ਲਗਭਗ 40% ਜ਼ਿਆਦਾ। ਇਸ ਦੇ ਜਵਾਬ ਵਿੱਚ ਮਾਰਚ 2025 ਵਿੱਚ ਪੰਜਾਬ ਗਵਰਨਮੈਂਟ ਨੇ ਇੱਕ ਵੱਡਾ ਕੈਂਪੇਨ ਸ਼ੁਰੂ ਕੀਤਾ, ਯੁੱਧ ਨਸ਼ਿਆਂ ਵਿਰੁੱਧ। ਤੇ ਸਿਰਫ 1 ਸਾਲ ਦੇ ਵਿੱਚ 36000 ਤੋਂ ਜ਼ਿਆਦਾ FIR, 55000 ਤੋਂ ਵੱਧ ਅਰੈਸਟ, 2277 ਕਿਲੋ ਹੈਰੋਇਨ ਸੀਜ਼, 5 ਲੱਖ ਤੋਂ ਵੱਧ ਨਸ਼ੀਲੇ ਟੈਬਲੇਟਸ ਤੇ 16.7 ਕਰੋੜ ਦੀ ਡਰੱਗ ਮਨੀ ਕਵਰ ਕੀਤੀ ਗਈ। ਇਹ ਨੰਬਰ ਦੱਸਦੇ ਨੇ ਕਿ ਗਵਰਨਮੈਂਟ ਲੈਵਲ ਤੇ ਕੰਮ ਤਾਂ ਹੋ ਰਿਹਾ ਹੈ, ਪਰ ਸਵਾਲ ਅੱਜ ਵੀ ਉਹੀ ਹੈ ਕਿ ਸਿਰਫ ਰੇਡਸ ਤੇ ਅਰੈਸਟ ਨਾਲ ਇਹ ਜੰਗ ਜਿੱਤੀ ਜਾ ਸਕਦੀ ਹੈ? ਕਿਉਂਕਿ ਜਦੋਂ ਇੰਨੀ ਵੱਡੀ ਮਾਤਰਾ ਵਿੱਚ ਨਸ਼ਾ ਫੜਿਆ ਵੀ ਜਾ ਰਿਹਾ ਹੋਵੇ ਤਾਂ ਫਿਰ ਵੀ ਮਾਰਕੀਟ ਤੱਕ ਪਹੁੰਚ ਰਿਹਾ ਹੋਵੇ ਤਾਂ ਸਵਾਲ ਸਿਰਫ ਸਮਗਲਰਸ ਤੇ ਹੀ ਨਹੀਂ ਉੱਠਦੇ, ਸਵਾਲ ਇਹ ਵੀ ਉੱਠਦੇ ਹਨ ਕਿ ਆਖਿਰਕਾਰ ਇਹ ਨੈਟਵਰਕ ਇੰਨਾ ਮਜ਼ਬੂਤ ਕਿਵੇਂ ਬਣਿਆ ਰਹਿੰਦਾ ਹੈ। ਤੇ ਇੱਥੇ ਹੀ ਸਾਹਮਣੇ ਆਉਂਦੀ ਹੈ ਉਹ ਗੱਲ ਜੋ ਸ਼ਾਇਦ ਸਭ ਤੋਂ ਜ਼ਿਆਦਾ ਡਰਾਉਣੀ ਹੈ। ਇਹ ਡਰੱਗਸ ਸਿਰਫ ਬਾਹਰੋਂ ਹੀ ਨਹੀਂ ਆ ਰਹੇ ਹੁੰਦੇ, ਕਈ ਵਾਰ ਸਿਸਟਮ ਦੇ ਅੰਦਰ ਤੋਂ ਵੀ ਮਦਦ ਮਿਲ ਰਹੀ ਹੁੰਦੀ ਹੈ। ਰਿਪੋਰਟਸ ਮੁਤਾਬਕ 2014 ਤੋਂ ਬਾਅਦ ਪੰਜਾਬ ਪੁਲਿਸ ਦੇ ਕਰੀਬਨ 100 ਤੋਂ ਵੱਧ ਮੁਲਾਜ਼ਮ ਡਰੱਗਸ ਸਮਗਲਿੰਗ ਜਾਂ ਉਸ ਨਾਲ ਜੁੜੇ ਹੋਏ ਮਾਮਲਿਆਂ ਵਿੱਚ ਗ੍ਰਿਫਤਾਰ ਹੋ ਚੁੱਕੇ ਨੇ। ਕਿਸੇ ਤੇ ਖੁਦ ਸਮਗਲਿੰਗ ਦਾ ਆਰੋਪ ਲੱਗਿਆ ਤੇ ਕਿਸੇ ਤੇ ਡਰੱਗ ਨੈਟਵਰਕ ਨੂੰ ਪ੍ਰੋਟੈਕਸ਼ਨ ਦੇਣ ਦਾ। ਤੇ ਜਦੋਂ ਡਰੱਗ ਕ੍ਰਾਈਸਿਸ ਦਾ ਇੰਨਾ ਵੱਡਾ ਕ੍ਰਾਈਸਿਸ ਹੋਵੇ ਤਾਂ ਸਵਾਲ ਸਿਰਫ ਸਮਗਲਰ ਤੇ ਹੀ ਨਹੀਂ ਉੱਠਦੇ। ਸਾਲਾਂ ਤੋਂ ਸਿਆਸਤ ਦੀ ਭੂਮਿਕਾ ਨੂੰ ਲੈ ਕੇ ਵੀ ਕਈ ਇਲਜ਼ਾਮ ਤੇ ਵਿਵਾਦ ਸਾਹਮਣੇ ਆਉਂਦੇ ਰਹੇ। ਮਤਲਬ ਜਿਨ੍ਹਾਂ ਲੋਕਾਂ ਤੇ ਪੰਜਾਬ ਨੂੰ ਬਚਾਉਣ ਦੀ ਜ਼ਿੰਮੇਵਾਰੀ ਸੀ, ਕਈ ਵਾਰ ਸਵਾਲ ਉਹਨਾਂ ਦੇ ਉੱਤੇ ਉੱਠਦੇ ਰਹੇ ਨੇ। ਤੇ ਜਦੋਂ ਸਿਸਟਮ ਦੇ ਅੰਦਰ ਹੀ ਦਰਾਰ ਆ ਜਾਵੇ ਤਾਂ ਜੰਗ ਹੋਰ ਵੀ ਮੁਸ਼ਕਲ ਹੋ ਜਾਂਦੀ ਹੈ। ਪਰ ਇੱਕ ਹੋਰ ਕੜਵੀ ਸੱਚਾਈ ਇਹ ਹੈ, ਗਲੋਬਲ ਡਰੱਗ ਐਕਸਪਰਟਸ ਦਾ ਮੰਨਣਾ ਹੈ ਏਜੰਸੀਜ਼ ਪੂਰੇ ਇਲੀਗਲ ਨੈਟਵਰਕ ਦਾ ਸਿਰਫ 10 ਤੋਂ 15% ਹਿੱਸਾ ਹੀ ਫੜ ਪਾਉਂਦੀ ਹੈ। ਇਸ ਕਰਕੇ ਸਿਰਫ ਰੇਡਸ ਤੇ ਅਰੈਸਟ ਨਾਲ ਇਹ ਪੂਰੀ ਜੰਗ ਨਹੀਂ ਜਿੱਤੀ ਜਾ ਸਕਦੀ। ਜੇ ਇੱਕ ਪਾਸੇ ਸਪਲਾਈ ਚੇਨ ਟੁੱਟ ਵੀ ਜਾਵੇ ਤਾਂ ਦੂਜੇ ਪਾਸੇ ਉਹੀ ਬੇਰੁਜ਼ਗਾਰੀ, ਫਰਸਟ੍ਰੇਸ਼ਨ ਤੇ ਡਾਇਰੈਕਸ਼ਨ ਦੀ ਕਮੀ ਬਣੀ ਰਹੇਗੀ। ਕਿਉਂਕਿ ਅਸਲ ਲੜਾਈ ਸਿਰਫ ਡਰੱਗਸ ਖਿਲਾਫ ਨਹੀਂ ਬਲਕਿ ਉਹਨਾਂ ਹਾਲਾਤਾਂ ਖਿਲਾਫ ਵੀ ਹੈ ਜੋ ਨੌਜਵਾਨਾਂ ਨੂੰ ਇਸ ਰਾਹ ਵੱਲ ਧੱਕਦੇ ਨੇ।
2025 ਦੇ ਵਿਚਕਾਰ ਤੱਕ ਪੰਜਾਬ ਵਿੱਚ 36 ਗਵਰਨਮੈਂਟ ਡੀ ਐਡਿਕਸ਼ਨ ਸੈਂਟਰ ਖੋਲੇ ਗਏ, 177 ਲਾਇਸੈਂਸਡ ਪ੍ਰਾਈਵੇਟ ਸੈਂਟਰ, 19 ਰੀਹੈਬ ਸੈਂਟਰਸ ਚੱਲ ਰਹੇ ਹਨ। ਟ੍ਰੀਟਮੈਂਟ ਬੈੱਡ ਕੈਪੈਸਿਟੀ 1500 ਤੋਂ ਵਧਾ ਕੇ 5000 ਤੱਕ ਕਰ ਦਿੱਤੀ ਗਈ ਹੈ। ਸਰਕਾਰ ਕੰਮ ਕਰ ਰਹੀ ਹੈ, ਪਰ ਸਿਰਫ ਦਵਾਈ ਕਾਫੀ ਨਹੀਂ। ਇਸ ਜਾਲ ਤੋਂ ਬਾਹਰ ਨਿਕਲਣ ਲਈ ਸਟਰੋਂਗ ਵਿਲ ਪਾਵਰ, ਫੈਮਿਲੀ ਸਪੋਰਟ ਤੇ ਸਹੀ এনवायरमेंट ਦਾ ਹੋਣਾ ਵੀ ਜ਼ਰੂਰੀ ਹੈ। ਪਰ ਹਰ ਕਹਾਣੀ ਦੀ ਐਂਡਿੰਗ ਸਿਰਫ ਤਬਾਹੀ ਨਹੀਂ ਹੁੰਦੀ। 2022 ਦੀ ਰਿਪੋਰਟ ਮੁਤਾਬਕ ਪੰਜਾਬ ਦੇ ਰੀਹੈਬ ਸੈਂਟਰਸ ਵਿੱਚ 90000 ਤੋਂ ਵੱਧ ਲੋਕਾਂ ਦਾ ਟ੍ਰੀਟਮੈਂਟ ਹੋਇਆ, ਜਿਸ ਵਿੱਚੋਂ ਕਈ ਲੋਕ ਅੱਜ ਆਪਣੀ ਨਾਰਮਲ ਜ਼ਿੰਦਗੀ ਵਿੱਚ ਵਾਪਸ ਆ ਚੁੱਕੇ ਨੇ। ਅੱਜ ਵੀ ਕਈ ਫੇਮਸ ਪਰਸਨੈਲਿਟੀਜ਼ ਜਿਵੇਂ ਯੋ ਹਨੀ ਸਿੰਘ ਤੇ ਸੰਜੇ ਦੱਤ ਆਪਣੇ ਐਡਿਕਸ਼ਨ ਸਟਰਗਲ ਬਾਰੇ ਖੁੱਲ੍ਹ ਕੇ ਗੱਲ ਕਰ ਚੁੱਕੇ ਨੇ ਤੇ ਰਿਕਵਰੀ ਵੱਲ ਵਾਪਸ ਆਏ ਨੇ। ਇੱਥੋਂ ਇਹੀ ਪਤਾ ਲੱਗਦਾ ਹੈ ਕਿ ਇਸ ਦਲਦਲ ਚੋਂ ਵਾਪਸ ਆਉਣਾ ਇੰਪੋਸੀਬਲ ਨਹੀਂ ਹੈ। ਸੋਚਣ ਵਾਲੀ ਗੱਲ ਇਹ ਵੀ ਹੈ ਕਿ ਅਸੀਂ ਇਹ ਸਾਰੀ ਤਬਾਹੀ ਨੂੰ ਰੋਕ ਕਿਵੇਂ ਸਕਦੇ ਹਾਂ? ਇਸ ਦਾ ਪਰਮਾਨੈਂਟ ਸੋਲੂਸ਼ਨ ਕੀ ਹੈ? ਪੰਜਾਬ ਨੂੰ ਇਸ ਜੰਗ ਨੂੰ ਸਿਰਫ ਪੁਲਿਸ ਜਾਂ ਏਜੰਸੀਜ਼ ਦੇ ਭਰੋਸੇ ਨਹੀਂ ਛੱਡਣਾ ਚਾਹੀਦਾ। ਅਸਲੀ ਬਦਲਾਵ ਉਦੋਂ ਆਊਗਾ ਜਦੋਂ ਯੂਥ ਨੂੰ ਜ਼ਿੰਦਗੀ ਵਿੱਚ ਬੈਟਰ ਓਪਰਚੁਨਿਟੀਜ਼, ਸਪੋਰਟਸ ਤੇ ਇੱਕ ਨਵੀਂ ਡਾਇਰੈਕਸ਼ਨ ਮਿਲੇਗੀ। ਇਸ ਲਈ ਸਭ ਤੋਂ ਪਹਿਲਾ ਕਦਮ ਹੈ ਰੋਜ਼ਗਾਰ ਤੇ ਸਕਿੱਲਸ। ਲੋਕਲ ਲੈਵਲ ਤੇ ਇੰਡਸਟਰੀਜ਼, ਡਿਜੀਟਲ ਸਕਿੱਲਸ, ਟੈਕਨੀਕਲ ਇੰਸਟੀਟਿਊਟਸ ਤੇ ਐਗਰੀਕਲਚਰ ਇਨੋਵੇਸ਼ਨ ਰਾਹੀਂ ਨਵੇਂ ਰੋਜ਼ਗਾਰ ਪੈਦਾ ਕਰਨੇ ਪੈਣਗੇ ਤਾਂ ਕਿ ਯੂਥ ਦੀ એનર્ਜੀ ਤੇ ਟਾਈਮ ਪ੍ਰੋਡਕਟਿਵ ਕੰਮਾਂ ਵਿੱਚ ਲੱਗ ਸਕੇ। ਪਰ ਸਿਰਫ ਰੋਜ਼ਗਾਰ ਦੇ ਮੌਕੇ ਪੈਦਾ ਕਰਨਾ ਹੀ ਕਾਫੀ ਨਹੀਂ, ਕਿਉਂਕਿ ਬਹੁਤ ਸਾਰੇ ਨੌਜਵਾਨ ਪਹਿਲਾਂ ਹੀ ਇਸ ਨਸ਼ੇ ਦੇ ਜਾਲ ਵਿੱਚ ਫਸ ਚੁੱਕੇ ਨੇ। ਇਸ ਲਈ ਅਗਲਾ ਜ਼ਰੂਰੀ ਕਦਮ ਹੈ ਬੈਟਰ ਰੀਹੈਬਿਲਿਟੇਸ਼ਨ। ਜੋ ਲੋਕ ਐਡਿਕਸ਼ਨ ਦਾ ਸ਼ਿਕਾਰ ਹੋ ਚੁੱਕੇ ਨੇ ਉਹਨਾਂ ਨੂੰ ਕ੍ਰਿਮੀਨਲ ਵਾਂਗੂ ਨਹੀਂ ਬਲਕਿ ਇੱਕ ਪੇਸ਼ੈਂਟ ਵਾਂਗੂ ਟ੍ਰੀਟ ਕਰਨਾ ਚਾਹੀਦਾ। ਮੈਡੀਕਲ ਤੇ ਫਿਜ਼ੀਓਲੋਜੀਕਲ ਸਪੋਰਟ ਨਾਲ ਉਹਨਾਂ ਨੂੰ ਰਿਕਵਰ ਕਰਕੇ ਸੁਸਾਇਟੀ ਦਾ ਹਿੱਸਾ ਬਣਾਉਣਾ ਪਊਗਾ ਤਾਂ ਕਿ ਉਹਨਾਂ ਨੂੰ ਇਹ ਯਕੀਨ ਹੋਵੇ ਕਿ ਵਾਪਸੀ ਅੱਜ ਵੀ ਮੁਮਕਿਨ ਹੈ। ਪਰ ਰਿਕਵਰੀ ਦੇ ਨਾਲ-ਨਾਲ ਸਪਲਾਈ ਨੂੰ ਰੋਕਣਾ ਵੀ ਉਨਾ ਹੀ ਜ਼ਰੂਰੀ ਹੈ। ਇਸ ਲਈ ਸਾਨੂੰ ਐਂਟੀ ਡਰੋਨ ਟੈਕਨੋਲੋਜੀ ਤੇ ਵੀ ਜ਼ੋਰ ਦੇਣਾ ਪਵੇਗਾ ਤਾਂ ਕਿ ਸਪਲਾਈ ਚੇਨ ਨੂੰ ਸ਼ੁਰੂਆਤੀ ਪੱਧਰ ਤੇ ਹੀ ਰੋਕਿਆ ਜਾ ਸਕੇ। ਇੱਕ ਹੋਰ ਅਹਿਮ ਕਦਮ ਹੈ ਤੇ ਉਹ ਹੈ ਸਪੋਰਟਸ। ਪੰਜਾਬ ਦਾ DNA। ਇੱਕ ਟਾਈਮ ਸੀ ਜਦੋਂ ਪੰਜਾਬ ਨੂੰ ਇੰਡੀਆ ਦਾ ਸਪੋਰਟਸ ਕੈਪੀਟਲ ਕਿਹਾ ਜਾਂਦਾ ਸੀ। ਪਿੰਡਾਂ ਦੇ ਮੈਦਾਨ ਸਿਰਫ ਖੇਡਾਂ ਦੀ ਜਗ੍ਹਾ ਨਹੀਂ ਹੁੰਦੇ ਸਨ, ਇੱਥੋਂ ਸੁਪਨੇ ਜਨਮ ਲੈਂਦੇ ਸਨ। ਪੰਜਾਬ ਨੇ ਮਿਲਖਾ ਸਿੰਘ ਤੇ ਯੁਵਰਾਜ ਸਿੰਘ ਵਰਗੇ ਲੈਜੈਂਡਸ ਦਿੱਤੇ ਜਿਨ੍ਹਾਂ ਨੇ ਪੂਰੀ ਜਨਰੇਸ਼ਨ ਨੂੰ ਇਨਸਪਾਇਰ ਕੀਤਾ। ਸਪੋਰਟਸ ਸਿਰਫ ਬਾਡੀ ਨੂੰ ਸਟਰੋਂਗ ਕਰਨਾ ਨਹੀਂ ਬਣਾਉਂਦਾ, ਇਹ ਡਿਸਪਲਿਨ, ਕੌਨਫੀਡੈਂਸ ਤੇ ਜ਼ਿੰਦਗੀ ਨੂੰ ਇੱਕ ਡਾਇਰੈਕਸ਼ਨ ਵੀ ਦਿੰਦੀ ਹੈ। ਇਸ ਕਰਕੇ ਪਿੰਡਾਂ ਵਿੱਚ ਸਪੋਰਟਸ ਗਰਾਊਂਡਸ, ਕੋਚਿਸ ਤੇ ਟੂਰਨਾਮੈਂਟ ਦਾ ਦੁਬਾਰਾ ਮਜ਼ਬੂਤ ਕਰਨਾ ਬਹੁਤ ਜ਼ਰੂਰੀ ਹੈ। ਦੋਸਤੋ, ਇਸ ਵੀਡੀਓ ਦੇ ਦੌਰਾਨ ਅਸੀਂ ਨੰਬਰ ਵੀ ਵੇਖੇ, ਕਹਾਣੀਆਂ ਵੀ ਸੁਣੀਆਂ ਤੇ ਉਹ ਸੱਚ ਵੀ ਵੇਖੇ ਜਿਨ੍ਹਾਂ ਤੋਂ ਅੱਖਾਂ ਮੋੜਨੀਆਂ ਬਹੁਤ ਔਖੀਆਂ। ਪਰ ਇੱਥੇ ਗੱਲ ਸਿਰਫ ਡਰੱਗਸ ਦੀ ਨਹੀਂ ਹੈ, ਇਹ ਪੰਜਾਬ ਦੇ ਭਵਿੱਖ ਦੀ ਗੱਲ ਹੈ। ਪੰਜਾਬ ਅੱਜ ਇੱਕ ਅਜਿਹੇ ਮੋੜ ਤੇ ਖੜਾ ਹੈ ਜਿੱਥੇ ਇੱਕ ਰਾਹ ਹਨੇਰੇ ਵੱਲ ਜਾਂਦਾ ਹੈ ਤੇ ਦੂਜਾ ਉਮੀਦ ਵੱਲ। ਪੰਜਾਬ ਨੇ ਪਹਿਲਾਂ ਵੀ ਦੁੱਖ, ਸੰਘਰਸ਼ ਤੇ ਕੁਰਬਾਨੀਆਂ ਵੇਖੀਆਂ ਨੇ ਪਰ ਕਦੇ ਹੌਸਲਾ ਨਹੀਂ ਹਾਰਿਆ। ਅੱਜ ਵੀ ਪੰਜਾਬ ਦੇ ਯੂਥ ਵਿੱਚ ਉਹੀ ਤਾਕਤ, ਉਹੀ ਜੋਸ਼ ਮੌਜੂਦ ਹੈ। ਬਸ ਲੋੜ ਹੈ ਸਹੀ ਡਾਇਰੈਕਸ਼ਨ ਦੀ, ਬੈਟਰ ਐਜੂਕੇਸ਼ਨ ਦੀ, ਰੁਜ਼ਗਾਰ ਦੇ ਮੌਕਿਆਂ ਦੀ ਤੇ ਇੱਕ ਐਸੇ ਮਾਹੌਲ ਦੀ ਜਿੱਥੇ ਨਸ਼ਾ ਨਹੀਂ, ਸੁਪਨੇ ਆਮ ਹੋਣ। ਕਿਉਂਕਿ ਅਸਲ ਬਦਲਾਵ ਉਦੋਂ ਆਉਂਦਾ ਹੈ ਜਦੋਂ ਪੂਰਾ ਸਮਾਜ ਇਕੱਠਾ ਖੜਾ ਹੋਵੇ। ਅੱਜ ਵੀ ਬਦਲਾਵ ਮੁਮਕਿਨ ਹੈ, ਸਵਾਲ ਸਿਰਫ ਇੰਨਾ ਹੈ ਕਿ ਅਸੀਂ ਜਾਗਾਂਗੇ ਕਦੋਂ। ਜੇ ਅਸੀਂ ਅੱਜ ਜਾਗ ਗਏ ਤਾਂ ਸ਼ਾਇਦ ਕੱਲ ਕਿਸੇ ਹੋਰ ਮਾਂ ਨੂੰ ਆਪਣੇ ਪੁੱਤ ਦਾ ਇੰਤਜ਼ਾਰ ਨਹੀਂ ਕਰਨਾ ਪਵੇਗਾ ਤੇ ਸ਼ਾਇਦ ਇੱਕ ਦਿਨ ਮਕਬੂਲਪੁਰਾ ਦੁਬਾਰਾ ਪਿੰਡ ਬਣ ਜਾਵੇ, ਵਿਧਵਾਵਾਂ ਦਾ ਪਿੰਡ ਨਹੀਂ। ਦੋਸਤੋ, ਜੇ ਇਸ ਵੀਡੀਓ ਨੇ ਤੁਹਾਨੂੰ ਸੋਚਣ ਤੇ ਮਜਬੂਰ ਕੀਤਾ ਹੈ ਤਾਂ ਇਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਕਿਉਂਕਿ ਬਦਲਾਵ ਦਾ ਪਹਿਲਾ ਕਦਮ ਅਵੇਅਰਨੈਸ ਹੀ ਹੁੰਦਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਅਸੀਂ ਅਜਿਹੀਆਂ ਹੋਰ ਸੱਚੀਆਂ ਕਹਾਣੀਆਂ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ। ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਹਿਸਾਬ ਨਾਲ ਪੰਜਾਬ ਦੇ ਯੂਥ ਨੂੰ ਇਸ ਹਨੇਰੇ ਤੋਂ ਬਾਹਰ ਕੱਢਣ ਲਈ ਸਭ ਤੋਂ ਜ਼ਰੂਰੀ ਚੀਜ਼ ਕੀ ਹੈ। ਧੰਨਵਾਦ।